ਕਿ ਤੁਹਾਡੇ ਵੀ ਬੇਬੀ ਨੂੰ ਫੀਡ ਲੈਣ ਤੋਂ ਬਾਅਦ ਬਹੁਤ ਜ਼ਿਆਦਾ ਹਿਕਅਪਸ ਤੇ ਹਿਚਕੀਆਂ ਆਉਂਦੀਆਂ ਨੇ। ਸੋ ਅੱਜ ਗੱਲ ਕਰਾਂਗੇ ਇਦਾਂ ਕਿਉਂ ਹੁੰਦਾ। ਸੋ ਬੇਬੀ ਦੇ ਲੰਗਸ ਤੇ ਐਬਡੋਮਨ ਦੇ ਵਿੱਚ ਇੱਕ ਮਸਲ ਹੁੰਦੀ ਹੈ ਜਿਹਨੂੰ ਅਸੀਂ ਡਾਇਫਰਾਮ ਕਹਿੰਦੇ ਆ, ਔਰ ਬੇਬੀ 'ਚ ਉਹ ਬਹੁਤ ਵੀਕ ਹੁੰਦੀ ਹੈ ਕਿਉਂਕਿ ਉਹ ਸਟਿਲ ਡਿਵੈਲਪ ਕਰ ਰਹੀ ਹੁੰਦੀ ਹੈ। ਔਰ ਜਦੋਂ ਤੁਸੀਂ ਬੇਬੀ ਨੂੰ ਫੀਡ ਕਰਦੇ ਹੋ ਤੇ ਉਹਦੇ 'ਚ 에ਅਰ ਵੀ ਚਲੀ ਜਾਂਦੀ ਹੈ ਔਰ ਕਦੀ-ਕਦੀ ਓਵਰ ਫੀਡਿੰਗ ਹੋ ਜਾਂਦੀ ਹੈ, ਜਿਹਦੇ ਕਰਕੇ ਉਹ ਐਬਡੋਮਨ ਮਸਲ ਇਰੀਟੇਸ਼ਨ ਹੁੰਦੀ ਹੈ ਉਹਦੇ 'ਚ, ਜਿਹਦੇ ਕਰਕੇ ਬੇਬੀਜ਼ ਨੂੰ ਹਿਕਅਪਸ ਆਉਂਦੀਆਂ ਨੇ। ਸੋ ਹਿਕਅਪ ਬੇਬੀ ਲਈ ਬਿਲਕੁਲ ਨਾਰਮਲ ਹੈ, ਇਹਦੇ 'ਚ ਕੋਈ ਡਰਨ ਵਾਲੀ ਗੱਲ ਨਹੀਂ ਹੈ। ਸੋ ਜਦੋਂ ਵੀ ਤੁਸੀਂ ਫੀਡ ਕਰੋ ਬੇਬੀ ਨੂੰ, ਹਮੇਸ਼ਾ ਉਹਨੂੰ ਬਰਪ ਕਰਵਾਓ ਤਾਂ ਕਿ ਉਹਦੇ 'ਚ ਪੇਟ 'ਚ ਜਿਹੜੀ ਹਵਾ ਹੈ ਉਹ ਬਾਹਰ ਨਿਕਲ ਸਕੇ ਔਰ ਜਿਹਦੇ ਕਰਕੇ ਉਹ ਕੰਫਰਟ ਫੀਲ ਕਰੇ। ਔਰ ਹਮੇਸ਼ਾ ਬੇਬੀ ਨੂੰ ਇਸ ਵਾਲੇ ਪੋਸਚਰ 'ਚ ਫੜੋ ਤਾਂ ਕਿ ਜਿਹੜਾ ਸਟਮਕ ਹੈ ਉਹ ਕੰਫਰਟ ਫੀਲ ਕਰੇ, ਜਿਹਦੇ ਕਰਕੇ ਇਰੀਟੇਸ਼ਨ ਘੱਟ ਹੋਵੇ।